ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਦੇ ਵਿੱਚ ਪੱਖੀਆਂ ਦਾ ਇੱਕ ਨਵਾਂ ਡਿਜ਼ਾਈਨ ਤਿਆਰ ਕਰਾਂਗੇ। ਮੈਂ ਇਹਦੇ ਵਿੱਚ ਗ੍ਰੀਨ ਰੰਗ ਦਾ ਤਾਣਾ ਪਾਇਆਗਾ ਤੇ ਆਪਾਂ ਰੈੱਡ ਕਲਰ ਦੇ ਵਿੱਚ ਇਹਦਾ ਪੇਟਾ ਤਿਆਰ ਕਰਾਂਗੇ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇਹਦੇ ਵਿੱਚ ਲੈਰੀਅਰ ਡਿਜ਼ਾਈਨ ਹੈ ਜਿਹੜਾ ਉਹਨੂੰ ਪਾਵਾਂਗੇ। ਤਿੰਨ ਧਾਗੇ ਦਵਾਵਾਂਗੇ, ਤਿੰਨ ਧਾਗੇ ਚੱਕਾਂਗੇ। तो ये हाफ दे विच सिर्फ एक धागा दवावांगे, फिर इधरली साइड आप दोबारा फिर लैरी नूं ही कंटिन्यू करांगे। आप तीन धागे दवावांगे, तीन धागे चक्कांगे, फिर तीन दवावांगे, तीन चक्कांगे, तीन दवावांगे, तीन चक्कांगे। इस तरीके दे नाल आप हाफ तक पहुँचांगे। इतने हाफ ते आपां पहुँच चुके हैं, इतने सिर्फ एक धागा दवावांगे। एक धागा दवाने तो बाद आपां इधरली चढ़ इसे तरह ही तीन तीन धागियां दे विच लैरिया डिजाइन तैयार करांगे। देखो इस तरीके दे नाल आपां इह जिहड़ा लैरिया डिजाइन तैयार करना गा, यह छे धागे पै चुके हैं। हुण अगले धागे विच की करांगे, लैरिया अपना इसे तरह कंटिन्यू रखांगे ते सेंटर वाला एक धागा दवावांगे। इस तों बाद आपां तीन धागे दवावांगे, फिर जदों आपां पंज धागे दवावांगे तां इह सेंटर वाला दुआरे फिर एक चक लांगे, उस तों बाद तीन धागे फिर एक धागा। इस तरह आप इस जगह पर एक डायमंड तैयार करना, बाकी लैरिया इस तरह ही चलूगा। इस तरीके दे नाल देखो आप लैरिया भी बना चुके हैं तो अपना ही डायमंड भी बन चुके हैं। हुण इस तों बाद आप की करना गे कि इतों तो लैरिया इस तरह ही जाऊगा, इतों आप तीन धागे छड के अपना जिहड़ा एलीफेंट डिजाइन है जां हाथी का डिजाइन है उहनूं शुरू करांगे। इतों आप तीन धागे छड्डांगे, फिर इस तों बाद चार धागे दवावांगे। इस तों बाद आप दो धागे छड्डांगे, फिर एक धागा दवावांगे। दुबारे फिर आप चार धागे चक्कांगे तो एक धागा आप इत्थे दवावांगे। इस तों बाद आप बाकी दा लैरिया उस तरह ही। हुण अगले धागे विच देखो आप की करांगे कि जिहड़ा धागा आप ये दवाया सी ये तो दो धागे इधरली साइड दो धागे दवावांगे तो ये वाले एक धागे नूं आप चक लांगे। ये दो धागे दवाते ये एक धागा आप चकांगे, फिर इस तों बाद ये वाला एक धागा चकांगे। तो इधरली साइड आप एक धागा वधा देंगे, बाकी लैरिया उस तरह ही। इस तों बाद देखो तीसरे धागे च आप की करांगे कि इतों भी आप सेम जावांगे तो इस धागे दे विचों भी आप सेम जावांगे। बस जिथे आप दो धागे दवाए है ये हूँ आप तीन धागे दवावे, बाकी इन्हों उन्होंने सेम इत बस आप तीन धागे दवावे। इधरली साइड ही एक बद जूगा, लैरिया दोनों साइड उस तरह ही चलता रहो। अगले धागे जिथे आप तीन धागे दवाए हूँ आप चार धागे दवावे, इन्हों इसे तरह ही लंघागे। इतने आप चार धागे दवाने, चार धागे तो बाद आप एक धागा चकांगे तो इतने आप तीन धागे दवावे, बाकी लैरिया उस तरह ही। हुण अगले धागे देखो आप की करांगे कि इतों शुरू होंदे हुए एक धागा छड के एक धागा आप चकांगे, फिर एक धागा छड के ये वाले धागे इसे तरह ही लंघ जाएंगे, इन्हों भी इसे तरह जावे। तो इतने आप एक धागा इधरली साइड दुबारे फिर वधा देंगे, यानी कि चार धागे दवाए हूँ आप पांच दवावे। अगले धागे आप करांगे कि ये पांच धागे तो इसे तरह ही लंघांगे, इस तों बाद इन्हां धागियां विचों भी आप इसे तरह लंघांगे। इत्थे पहुँच के आप एक धागा चकांगे, फिर एक धागा दवावांगे, फिर एक धागा चकांगे, फिर एक धागा दवा देंगे। इस तों बाद इन्हां सारियां दे विचों इसे तरह सीधे ही लंघ जाएंगे। ये वाला धागा अपना अख बन जूगा तो यह कन्न का जिहड़ा वह हिस्सा बन के तैयार होगा, बाकी दोनों साइडां ते लैरिया जिहड़ा वो इसे तरह ही चलता रहेगा। इस तों अगले धागे विच देखो आपां की करांगे, इत्थों तां इसे तरह ही लंघांगे
ਅਤੇ ਜਿਹੜਾ ਇਹ ਵਾਲਾ ਧਾਗਾ ਸਿਰਫ ਇਹ ਇੱਕ ਨੂੰ ਚੱਕਾਂਗੇ ਆਪਾਂ, ਇਹਨਾਂ ਦੋ ਨੂੰ ਦਬਾਉਂਦੇ ਹੋਏ ਇੱਥੋਂ ਵੀ ਆਪਾਂ ਇਸੇ ਤਰ੍ਹਾਂ ਲੰਘਾਂਗੇ, ਅਤੇ ਇੱਧਰਲੀ ਸਾਈਡ ਆਪਾਂ ਇੱਕ ਧਾਗੇ ਨੂੰ ਵਧਾ ਦਾਂਗੇ। ਇਹ ਪੰਜ ਧਾਗੇ ਨੇ, ਹੁਣ ਆਪਾਂ ਇੱਥੇ 6 ਧਾਗਿਆਂ ਨੂੰ ਦਬਾ ਦਾਂਗੇ। ਲਹਿਰੀਆ ਆਪਾਂ ਇਸੇ ਤਰ੍ਹਾਂ ਕੰਟੀਨਿਊ ਰੱਖਿਆ ਹੈ ਇੱਥੋਂ, ਇਸੇ ਤਰ੍ਹਾਂ ਹੀ ਸਿਰਫ ਇੱਕ ਧਾਗਾ ਚੱਕਾਂਗੇ। ਇੱਥੋਂ ਇਸੇ ਤਰ੍ਹਾਂ ਹੀ ਲੰਘ ਜਾਂਗੇ ਅਤੇ ਇੱਥੇ ਆਪਾਂ ਇੱਕ ਧਾਗਾ ਵਧਾ ਦਾਂਗੇ। ਇਸ ਦੇ ਨਾਲ ਹੀ ਆਪਾਂ ਇੱਧਰਲੀ ਸਾਈਡ ਕੀ ਕਰਾਂਗੇ, ਇੱਥੋਂ ਹੁੰਦੇ ਹੋਏ ਸਿਰਫ ਇਹ ਸਾਰੇ ਧਾਗੇ ਜਿਹੜੇ ਨੇ ਇਹ ਆਪਾਂ ਇਕੱਠੇ ਚੱਕਣੇ ਹੈਗੇ, ਅਤੇ ਇਹਨਾਂ ਵਿੱਚੋਂ ਵੀ ਆਪਾਂ ਇਸੇ ਤਰ੍ਹਾਂ ਹੀ ਲੰਘਾਂਗੇ। ਹੁਣ ਇੱਥੇ ਦੇਖੋ ਆਪਾਂ ਇੱਥੇ ਤੱਕ ਕੰਪਲੀਟ ਕਰ ਚੁੱਕੇ ਹਾਂਗੇ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ ਕਿ ਇੱਧਰਲੀ ਸਾਈਡ ਤੋਂ ਇਹ 3 ਧਾਗੇ ਛੱਡ ਕੇ ਸਿਰਫ ਇੱਕ ਧਾਗਾ ਚੱਕਾਂਗੇ, ਬਾਕੀ ਸਾਰੇ ਉਸੇ ਤਰ੍ਹਾਂ ਹੀ ਦਬਾਵਾਂਗੇ, ਅਤੇ ਇਹ ਲਹਿਰੀਆ ਵੀ ਇਸੇ ਤਰ੍ਹਾਂ ਹੀ ਚਲਾਵਾਂਗੇ। ਇਸ ਤੋਂ ਬਾਅਦ ਦੇਖੋ ਆਪਾਂ ਇਸ ਡੱਬੇ ਨੂੰ ਦੋ ਹਿੱਸਿਆਂ 'ਚ ਵੰਡਾਂਗੇ। 3-3 ਧਾਗੇ ਦਵਾਏ, ਇੱਥੇ ਆਪਾਂ ਹੁਣ 5 ਧਾਗੇ ਦਵਾਵਾਂਗੇ, ਇੱਥੇ ਵੀ 5 ਧਾਗੇ ਦਵਾਵਾਂਗੇ, ਅਤੇ ਇਸ ਜਗ੍ਹਾ ਤੋਂ ਆਪਾਂ ਸ਼ੁਰੂ ਕਰਦੇ ਹੋਏ ਇੱਥੇ ਆਪਾਂ 2 ਧਾਗੇ ਦਬਾ ਕੇ 2 ਧਾਗੇ ਚੱਕਣੇ ਹੈਗੇ। ਇਸ ਤੋਂ ਬਾਅਦ ਇਹ ਵਾਲੇ ਧਾਗਿਆਂ 'ਚੋਂ ਇਸੇ ਤਰ੍ਹਾਂ ਹੁੰਦੇ ਹੋਏ ਇੱਥੋਂ ਇੱਕ ਧਾਗਾ ਪਹਿਲਾਂ, ਯਾਨੀ ਕਿ ਆਪਾਂ ਇਹ ਇੱਥੋਂ ਇੱਕ ਧਾਗਾ ਘੱਟ ਕਰ ਦਾਂਗੇ। ਇੱਥੋਂ ਇੱਕ ਧਾਗੇ ਨੂੰ ਘੱਟ ਕਰਦੇ ਹੋਏ ਅਤੇ ਇਹ ਵਾਲੇ ਇੱਕ ਧਾਗੇ ਨੂੰ ਦਬਾ ਦਾਂਗੇ, ਅਤੇ ਬਾਕੀ ਉਸੇ ਤਰ੍ਹਾਂ ਹੀ ਅਗਲੇ ਧਾਗੇ ਵਿੱਚ ਆਪਾਂ ਇੱਥੇ 7 ਧਾਗੇ ਦਬਾਵਾਂਗੇ, ਇਹਦੇ ਨਾਲ ਹੀ ਇਹ ਸੈਂਟਰ ਵਾਲਾ ਧਾਗਾ ਚੱਕਾਂਗੇ ਇਸ ਪੁਆਇੰਟ 'ਤੇ ਵੀ, ਅਤੇ ਇੱਥੇ ਇਹ ਵਾਲੇ ਧਾਗੇ ਜਿਹੜੇ ਆਪਣੇ ਬਿਲਕੁਲ ਸੇਮ ਇਸੇ ਤਰ੍ਹਾਂ ਹੀ ਜਾਣਗੇ। ਹੁਣ ਇਸ ਤੋਂ ਬਾਅਦ ਦੇਖੋ ਕੀ ਕਰਾਂਗੇ, ਇਹ ਦੋ ਹਿੱਸਿਆਂ 'ਚ ਵੰਡਿਆ ਗਿਆ, ਇਹ ਇਸੇ ਤਰ੍ਹਾਂ ਆਪਣਾ ਲਹਿਰੀਆ ਚੱਲੂਗਾ, ਅਤੇ ਇੱਥੇ ਆਪਾਂ ਇੱਕ ਧਾਗਾ ਪਹਿਲਾਂ ਸ਼ੁਰੂ ਕਰਦੇ ਹੋਏ ਇੱਥੇ 2 ਧਾਗੇ ਦਬਾਵਾਂਗੇ, ਅਤੇ 2 ਧਾਗੇ ਹੀ ਆਪਾਂ ਚੱਕਾਂਗੇ, ਅਤੇ ਬਾਕੀ ਇਹਨਾਂ ਸਾਰਿਆਂ 'ਚੋਂ ਹੁੰਦੇ ਹੋਏ ਇਸ ਪੁਆਇੰਟ 'ਤੇ ਇਸੇ ਤਰ੍ਹਾਂ ਹੀ ਲੰਘਾਂਗੇ, ਅਤੇ ਇੱਥੋਂ ਆਪਾਂ 2 ਧਾਗਿਆਂ ਨੂੰ ਚੱਕ ਕੇ ਇੱਧਰਲੀ ਸਾਈਡ 1 ਧਾਗੇ ਨੂੰ ਵਧਾ ਦਾਂਗੇ। ਇਸ ਤੋਂ ਬਾਅਦ ਦੇਖੋ ਇੱਥੇ 1 ਧਾਗਾ ਵੱਧ ਗਿਆ ਆਪਣੀ ਲਹਿਰੀ ਦਾ, ਇਸ ਧਾਗੇ ਦੇ ਵਿੱਚੋਂ ਇਸੇ ਤਰ੍ਹਾਂ ਹੀ ਫਿਰ ਆਪਾਂ 2 ਧਾਗੇ ਚੱਕ ਕੇ 2 ਧਾਗੇ ਦਬਾਵਾਂਗੇ, ਫਿਰ 1 ਧਾਗਾ ਚੱਕਾਂਗੇ, ਅਤੇ ਫਿਰ ਆਪਾਂ 3 ਧਾਗੇ ਦਬਾਵਾਂਗੇ। ਫਿਰ ਆਪਾਂ 4 ਧਾਗੇ ਚੱਕਾਂਗੇ, ਫਿਰ 2 ਧਾਗੇ ਦਬਾਵਾਂਗੇ, ਫਿਰ 1 ਧਾਗਾ ਛੱਡ ਕੇ 3 ਧਾਗੇ ਦਬਾਵਾਂਗੇ। ਫਿਰ ਆਪਾਂ 2 ਧਾਗੇ ਚੱਕ ਕੇ 3 ਧਾਗੇ ਦਬਾਵਾਂਗੇ, ਅਤੇ ਬਾਕੀ ਲਹਿਰੀ ਉਸੇ ਤਰ੍ਹਾਂ ਹੀ। ਅਗਲੇ ਧਾਗੇ ਵਿੱਚ ਦੇਖੋ ਮੈਂ ਕੀ ਕਰਿਆ ਕਿ ਇਸ ਪੁਆਇੰਟ ਤੋਂ ਸ਼ੁਰੂ ਹੁੰਦੇ ਹੋਏ ਇਹ 2 ਧਾਗੇ ਦਬਾਏ ਨੇ, 2 ਧਾਗੇ ਚੱਕ ਕੇ ਫਿਰ 3 ਦਬਾਏ ਨੇ, ਫਿਰ ਆਪਾਂ ਇਸ ਤੋਂ ਬਾਅਦ 2 ਧਾਗੇ ਚੱਕੇ ਨੇ ਅਤੇ 3 ਧਾਗੇ ਦਬਾਏ ਨੇ, ਫਿਰ 3 ਧਾਗੇ ਚੱਕੇ ਅਤੇ 2 ਧਾਗੇ ਦਬਾਏ ਨੇ, 2 ਚੱਕੇ ਗਏ ਇੱਥੇ 3 ਦਬਾ ਗਏ, ਬਾਕੀ ਪੂਛ ਇੱਥੇ ਹੀ ਖਤਮ ਹੋ ਜੂਗੀ, ਅਤੇ ਬਾਕੀ ਇਹਨਾਂ ਪੁਆਇੰਟਾਂ 'ਤੇ ਇਹ ਡੱਬੀ ਦੁਬਾਰੇ ਸ਼ੁਰੂ ਹੋ ਜੂ। ਇੱਥੇ ਆਪਣੀ ਸੁੰਡ ਅਤੇ ਪੂਛ ਦੋਨੇ ਜਿਹੜੇ ਬੰਦ ਹੋ ਚੁੱਕੇ ਨੇ, ਅਤੇ ਸਿਰਫ ਇਹ ਪੈਰ ਹੀ ਕੰਟੀਨਿਊ ਹੋ ਰਹੇ ਨੇਗੇ। ਇੱਥੇ ਦੇਖੋ ਇਹਨਾਂ ਦੋਨਾਂ ਪੁਆਇੰਟਾਂ 'ਤੇ ਦੁਬਾਰੇ ਸ਼ੁਰੂ ਹੋ ਗਿਆ। ਇਸ ਵਾਲੇ ਧਾਗੇ ਦੇ ਵਿੱਚ ਮੈਂ ਇੱਥੋਂ ਸ਼ੁਰੂ ਹੁੰਦੇ ਹੋਏ 2 ਧਾਗੇ ਦਵਾਏ ਨੇ, 4 ਧਾਗੇ ਚੱਕ ਕੇ ਫਿਰ ਆਪਾਂ 2 ਦਵਾਏ ਨੇ, 3 ਧਾਗੇ ਚੱਕ ਕੇ ਫਿਰ 2 ਧਾਗੇ ਦਵਾਏ ਨੇ, ਫਿਰ 3 ਧਾਗੇ ਚੱਕ ਕੇ ਇੱਧਰਲੀ ਸਾਈਡ ਮੈਂ 3 ਧਾਗੇ ਦਵਾਏ ਨੇ, ਬਾਕੀ ਇਸੇ ਤਰ੍ਹਾਂ ਹੀ। ਹੁਣ ਅਗਲੇ ਧਾਗੇ ਦੇ ਵਿੱਚ ਇਹ ਆਪਣਾ ਆਖਰੀ ਧਾਗਾ ਹੋਊਗਾ, ਇਹਦੇ ਵਿੱਚ ਆਪਾਂ ਕੀ ਕਰਾਂਗੇ ਕਿ ਆਪਾਂ ਇੱਥੋਂ 1 ਧਾਗਾ ਵਧਾ ਕੇ ਇਹ 3 ਧਾਗੇ ਦਬਾਵਾਂਗੇ, ਫਿਰ 3 ਧਾਗੇ ਛੱਡ ਕੇ ਇੱਥੇ ਵੀ ਆਪਾਂ 3 ਧਾਗੇ ਹੀ ਦਬਾਵਾਂਗੇ, ਫਿਰ 2 ਧਾਗੇ ਛੱਡ ਕੇ ਫਿਰ 3 ਧਾਗੇ ਦਬਾਵਾਂਗੇ, ਫਿਰ 4 ਧਾਗੇ ਛੱਡ ਕੇ 2 ਧਾਗੇ ਦਬਾਵਾਂਗੇ।
ਇੱਥੇ ਆਪਣਾ ਆਖਰੀ ਧਾਗੇ ਦੇ ਨਾਲ ਇਹ ਜਿਹੜਾ ਹਾਥੀ ਦਾ ਜਿਹੜਾ ਡਿਜ਼ਾਇਨ ਹੈ ਕੰਪਲੀਟ ਹੋ ਜਾਊਗਾ, ਅਤੇ ਇਹਨਾਂ ਦੋਨਾਂ ਪੁਆਇੰਟਾਂ 'ਤੇ ਨਵਾਂ ਸ਼ੁਰੂ ਹੋ ਜਾਊਗਾ। ਸਾਡਾ ਅੱਜ ਦਾ ਡਿਜ਼ਾਇਨ ਪੂਰਾ ਹੋ ਚੁੱਕਿਆ ਹੈ। ਤੁਹਾਨੂੰ ਸਾਡਾ ਅੱਜ ਦਾ ਡਿਜ਼ਾਇਨ ਕਿਵੇਂ ਲੱਗਿਆ ਜ਼ਰੂਰ ਦੱਸਿਓ। ਐਂਡ ਤੱਕ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।